باوازه بلند صلوات پڑھ چا دعا برائے حجت خدا اللهم كل وليك الهدى من الحسن صلواتك عليه وعلى آبائه في هذه الساعة وفي كل ساعة من ساعة الليل والنهار وليا وحافظا وكائنا وناصرا ودليلا معينا حتى تسكنه أرضك طوعا وتمتعه فيها طويلا يا مقلب القلوب والأبصار يا مدبر الليل والنهار كريم الله صدقہ پنجتن پاک دا اے سیدادی دی صفرماتی میں چھائی ملک اپنی بارگاج کا بود فرمان آمین آکھن تے لگدا کچھ نہیں تے دعا مستجاب ہو جاندی تے دعا ماں تواڑے واسطے شبیر دے ذاکر کران دے نا منگن آلے تے سی ہیں نا اے تے کربلا آلے تے صرف دین آلے نا پھر بندے نو منگن دی تے جا جاؤے نا اس دور دی بہت بڑی دعا شبیر سکی دے ماتمی ازادار شیعہ سنی صاحبان جتو جتو جتنے جتنے قدم ٹورائے وہ محمد دی تھوڑے ٹورائے اپنی بارگاہ قبول فرمائے ساری دعا دی ایک دعا سرکار حسن عسگری دے چند ابر کرم شہنشاہ ملک زمن وارث پنڈتن بادشاہ مالک جلد جلد ظہور فرما اللہم صلی علی محمد و آل محمد نعرہ تکبیر نعرہ رسالت نعرہ حیدری حسینیت یزیدیت پاک اہل بیت دشمن تلانت پاک سیداد قاتل تلانت آل محمد ذات باواز بلند صلوات شیعہ نے حیدر کرار سادات گھر سادات شیعہ سنی صاحبان حاضرین مجلس سرکار محمد مصطفیٰ دے استاں والے پتر دے ذکر دی زینت لوگ تشریف فرماؤ میرے سامنے بہت بڑا مقام ہے تہاڈا مٹیاں تے بہن والیاں دا تہاڈے چہرے دی زیارت اج تریجا دن کردا پیا چلو شبیر دے ماتمی آزادار جتھے جتھے ڈیوٹیاں لگیاں نے کر کے پہنچ ہی جا سن آلیہ کے ایک قطرہ اے خون جبین اے توجہ دا طالبہ تھوڑے جہ وقت بڑے ہاتھ کھڑے کرا چڑے امام حسین قبر حسین ہے رجو جا لو جڑا کربلا دے ذکر چاہ کے بندہ بول نہیں نہ سکتا وہ پھر میں مکی نہیں اتھے ایک واری میں مکا پھر جو کچھ عطا کر سن نا پھر وہ کائنات ویکسی آلیہ کے ایک قطرہ اے خون جبی نے شکل یزیدیت کو بد شکل کر دیا صدقے بولیو بندہ جسم جلدی سمجھ آئے حیدری اللہ بسم اللہ کرا جوانی مانو بسم اللہ کرا کو وقت لگے جعفری صاحب امام حسین بادشاہ تہاڈی ڈیوٹی کب میں تو تہاڈے لفظ سندا رہنا پھر یاد کرنا پھر اگلی مجلس تے پڑھنا مالک تہاڈی خیر کیونکہ اے ذاکرین جتنے نے وین پہ پڑھ دینے ثاقب جعفری صاحب دے قصیدے پہ پڑھتے ہیں ایسی ہستیاں نے جڑیاں میرے سامنے نے لیکن اساں وی جدوں منگیا دینا ہی نہ سن بیاز کدے کرنا مالک انہاں دی خیر کرے آلیہ کے ایک قطرہ اے خون جبی نے شکل یزیدیت کو بد شکل کر دیا گو ہاتھ پابند تھے رسیوں میں مگر قاتل کے گھر میں جا کے اسے قتل کر دیا سب کے جواب ہر بندہ قرآن پڑھے حیدری میں بسم اللہ کیا بات ہے تھوڑی سدا جیو وستے رہو لوڑ دی تھوڑ نہ ہوئے آل محمد دی ذات تے باواز بلند صلوات پڑھ اے شیعہ تے لوگ اعتراض کردے نے شیعہ دے ذاکراں نو سرکار حسن بادشاہ دے فضائل نہیں پڑھ دے میں کہ بھئی میں حسن امیر دا اس تو بڑا فضائل کیا پڑھا جڑا حسین دا بھی امام ہے
ਬੋਲਿਆ ਯਾਰ ਜੇ ਗੱਲ ਨਹੀਂ ਸਮਝ ਆਵੇ ਤਾਂ ਫਿਰ ਬੋਲਿਆ ਕਰੋ। ਇਸ ਤੋਂ ਵੱਡਾ ਕਿਹੜਾ ਫਜ਼ਾਇਲ ਹੈ? ਸਰਕਾਰੀ ਹਸਨ ਬਾਦਸ਼ਾਹ ਇੱਕ ਨੌਕਰ ਨੂੰ ਬੁਲਾਇਆ, ਕਰੀਬ ਆ, ਨੌਕਰ ਕਰੀਬ ਆਇਆ, ਲਜਪਾਲ ਫਰਮਾਨੇ ਨੂੰ ਬਾਜ਼ਾਰ ਜਾ ਅਤੇ ਜ਼ਾਫਰਾਨ ਲੈ ਆ। ਮਿਹਰਬਾਨੀ ਜੀ, ਨੌਕਰ ਤੁਰ ਪਿਆ, ਸਫ਼ਰ ਕਰਦਾ ਆਇਆ, ਮੇਨ ਚੌਕ ਕ੍ਰਾਸ ਕਰ ਗਿਆ, ਜ਼ਾਫਰਾਨ ਵਾਲੀ ਦੁਕਾਨ 'ਤੇ ਪਹੁੰਚਿਆ, ਜ਼ਾਫਰਾਨ ਲੈ ਲਿਆ। ਜਦੋਂ ਵਾਪਸ ਆਇਆ ਨਾ ਤਾਂ ਉਹ ਚੌਕ ਬੰਦ ਆਈ। ਮੈਂ ਬਿਸਮਿਲ੍ਲਾ ਕਰਾਂ, ਤਵੱਜੋ ਦਾ ਤਾਲਿਬਾ, ਦੁਆ ਤੁਸਾਂ ਕਰਨੀ, ਸਫ਼ਰ ਆਸਾਨ ਹੋ ਜਾਸੀ। ਮਨਵਾਣਾ ਤਾਂ ਇੱਥੇ ਹੈ ਕੁਝ ਨਾ, ਨਾ ਫੂੜੀ ਜੇ ਕਰਬਲਾ ਵਾਲਿਆਂ ਦੀ ਹੈ, ਅਤੇ ਜਿਹੜਾ ਕਰਬਲਾ ਵਾਲਿਆਂ ਦਾ ਜ਼ਿਕਰ ਨਾ ਦੋ ਨੰਬਰੀ ਕਰੇ ਨਾ ਉਹਦੀ ਨਸਲ ਖਰਾਬ ਹੁੰਦੀ ਹੈ, ਉਹ ਨਹੀਂ ਜਾਂਦੀ ਪਹਿਲੋਂ ਹੀ ਖਰਾਬ ਹੁੰਦੀ ਹੈ, ਤਾਂ ਉਹ ਇਹਨਾਂ ਨਾਲ ਦੋ ਨੰਬਰੀ ਕਰਦਾ। ਬਾਜ਼ਾਰ ਜਾ, ਜ਼ਾਫਰਾਨ ਲੈ ਆ। ਤੁਰ ਪਿਆ, ਜ਼ਾਫਰਾਨ ਲੈ ਲਿਆ। ਜਦੋਂ ਉਸ ਚੌਕ 'ਚ ਆਇਆ, ਲੋਕਾਂ ਦਾ ਜੰਮੇ ਗਫੀਰ, ਮਸਤੂਰਾਂ ਛੱਤਾਂ 'ਤੇ, ਮਰਦ ਬਾਜ਼ਾਰਾਂ 'ਚ, ਦੀਵਾਰਾਂ ਨਾਲ, ਰਾਹ ਕੋਈ ਨਹੀਂ। ਇੰਤਰਾ ਚਾਰ ਬੰਦਿਆਂ ਨੇ ਹਟਾ ਕੇ ਨਾ ਰਸ਼ 'ਚੋਂ, ਆਹਦਾ ਯਾਰ ਵੇਖਣ 'ਤੇ ਦਿਓ ਅੱਗੇ ਕੀ ਹੈ। ਪੰਜ ਲੋਕ ਹਟੇ, ਅੱਗੇ ਖਲੀਫੇ ਦਾ ਪੁੱਤਰ ਆਪਣੇ ਪਿਓ ਦੀ ਤਾਰੀਫ ਪਿਆ ਕਰੇ, ਮੇਰੇ ਪਿਓ ਫਲਾਂ ਕੀਤਾ, ਮੇਰੇ ਪਿਓ ਮੈਟਰੋ ਬਣਵਾਈ ਹੈ। ਤੁਸੀਂ ਪਤਾ ਨਹੀਂ ਕਿਹੜੇ ਖਿਆਲ ਵਿੱਚ ਬੈਠੇ ਹੋ, ਮਰਜ਼ੀ ਨਾ ਤੁਹਾਡੀ। ਜੀ, ਮੇਰੇ ਪਿਓ ਫਲਾਂ ਕੀਤਾ। ਵੇਹਦਾ ਰਿਹਾ, ਸੁਣਦਾ ਰਿਹਾ। ਬੜੀ ਦੇਰ ਬਾਅਦ ਰਸ਼ ਘੱਟ ਹੋਇਆ, ਉਸਨੂੰ ਰਾਹ ਲੱਭਾ। ਜ਼ਹਰਾ ਦੇ ਬੱਚੜੇ ਦੀ ਬਾਰਗਾਹ ਵਿੱਚ ਗਿਆ, ਡਿੱਠਾ, ਤੇਰੇ ਤੇ ਮੇਰੇ ਇਮਾਮ ਲਜਪਾਲ ਫਰਮਾਉਂਦੇ ਨੇ ਬੜੀ ਦੇਰ ਲਾ ਛੱਡੀ ਆ, ਆਹਦਾ ਸਰਕਾਰ ਅਜੇ ਬੜੀ ਜਲਦੀ ਆ ਗਿਆ। ਮੈਂ ਬਿਸਮਿਲ੍ਲਾ ਕਰਾਂ, ਲਜਪਾਲ ਫਰਮਾਉਂਦੇ ਨੇ ਇਸ ਨੂੰ ਜਲਦੀ ਆਉਣਾ ਹੈ। ਆਹਦਾ ਜੀ ਉੱਥੇ ਖਲੀਫੇ ਦਾ ਪੁੱਤਰ ਆਈ, ਉਹ ਆਪਣੇ ਪਿਓ ਦੀ ਤਾਰੀਫ ਪਿਆ ਕਰਦਾ, ਮੇਰੇ ਪਿਓ ਫਲਾਂ ਕੀਤਾ, ਮੇਰਾ ਪਿਓ ਏਡਾ ਝੂਠਾ। ਮੁਹੰਮਦ ਮੁਸਤਫਾ ਦਾ ਪੁੱਤਰ, ਲੋਕਾਂ ਦਾ ਰਸ਼ ਹਟਾ ਕੇ ਲਜਪਾਲ ਫਰਮਾਉਂਦੇ ਖਾਮੋਸ਼ ਗੁਲਾਮ ਜ਼ਾਦੇ। ਖਾਮੋਸ਼ ਗੁਲਾਮ ਜ਼ਾਦੇ, ਜਿਨ੍ਹਾਂ ਦੇ ਪੈਰ ਉਤਾਣ ਉਤਾਂ ਰਹਿ ਗਏ, ਜਿਨ੍ਹਾਂ ਦੇ ਹੱਥ ਜਿੱਥੇ ਹਨ ਉੱਥੇ ਰਹਿ ਗਏ, ਪਰਿੰਦੇ ਹਵਾ 'ਚ ਰੁਕ ਗਏ। ਅਹਿਮਦ ਇਮਾਮ ਆਏ ਨਾ ਜ਼ਮੀਨ 'ਤੇ ਕਪਕਪੀ, ਉਹ ਜਿਹੜੇ ਉਹਦੇ ਆਵਾਰੀ ਆਣ ਨਾ, ਉਹਨਾਂ ਉਹਦੀ ਜ਼ਬਾਨ ਬੰਦ ਹੁੰਦੀ ਜਦੋਂ ਵੇਖੀਏ ਨਾ, ਅਤੇ ਜਿਹੜੇ ਉੱਥੇ ਅੱਬਾਸ ਸਖੀ ਦੇ ਨੌਕਰ ਆਣ ਨਾ, ਉਹਨਾਂ ਇੱਕ ਹੀ ਦੂਜੇ ਦਾ ਮੋਢਾ ਲਿਆ, ਉਹਨਾਂ ਇਲਾ ਕਿਆ ਕਿ ਉਹਨਾਂ ਆਖਿਆ ਆ ਗਿਆ ਸੱਚੇ ਦਾ ਸੱਚਾ। ਹਾਏ ਹੋ, ਮੈਂ ਸਦਕੇ ਦਾ ਮਗਲ ਤੁਹਾਡੇ ਉੱਤੋਂ ਲੰਘ ਗਈ ਨਾ, ਉਹਨਾਂ ਆਖਿਆ ਆ ਗਿਆ। ਜਿਹੜੇ ਉਹਦੇ ਆਵਾਰੀ ਆਣ, ਉਹਨਾਂ ਆਖਿਆ ਆਓ ਪਿਰਾਣਾ ਤੇਰੇ ਨਾਲ ਹੈ, ਆਓ ਵੇ ਤਾਂ ਮੈਂ ਉਹ ਸ਼ਹਿਜ਼ਾਦਾ ਜਿਹੜਾ ਉਹ ਤੇਰੇ ਨਾਲ ਹੈ, ਉਹ ਤੈਨੂੰ ਪਿਆਦਾ ਗੁਲਾਮ ਜ਼ਾਦੇ। ਤੁਰ ਪਿਆ, ਮੈਨੂੰ ਆਖਿਆ ਜੇ ਲਜਪਾਲ ਫਰਮਾਨ ਤੇਰੇ ਪਿਓ ਨੂੰ ਆਖਿਆ, ਮੇਰੇ ਪਿਓ ਨੂੰ ਆਖਿਆ ਜਿਵੇਂ ਤੇਰੇ ਦਾਦੇ ਨੂੰ ਆਖਿਆ, ਅਦਾ ਲਿਖ ਦੇ ਲਜਪਾਲ ਫਰਮਾਨੇ ਨਾ ਆਜਾ, ਲਿਖ ਦੇ ਆ ਜਾ। ਸਹਾਰਾ ਦਾ ਲਾਲ ਆਪਣੇ ਨਾਨੇ ਦੇ ਰੋਜ਼ੇ ਤੇ ਆ ਕੇ ਕਦਮਾਂ ਵਾਲੇ ਪਾਸੇ ਬਹਿ ਕੇ ਆਦੇ ਨਾਨਾ ਦਾ ਕਬਰ ਚ ਬਾਹਰ ਆਓ ਤੂੰ ਵੇਖੋ ਇਹਦੇ ਪਿਓ ਕੋਲੋਂ ਕਾਗਜ਼ ਕਲਮ ਮੰਗਿਆ ਆ ਜੇ। ਮੁਹੰਮਦ ਮੁਸਤਫਾ ਲਾਜਪਾਲਾਂ ਦੀ ਆਵਾਜ਼ ਆਈ, ਇਸਨੂੰ ਮਾਫ਼ੀ ਵੀ ਦੇ, ਗੁੱਗੀ ਵੀ ਮਾਰ ਦੇ। ਇਹ ਉਹ ਗੱਲ ਜਿਹਦੇ ਵਾਸਤੇ ਮੈਂ ਮਿਹਨਤ ਕਰ ਰਿਹਾ, ਇੱਥੋਂ ਕਾਰਡ ਲਾ ਵੀ ਅਸੀਂ ਆਕਰਾਂ ਸਾਹਿਬ ਆਓ, ਤਵੱਜੋ ਜੀ, ਇਹ ਲਿਖਿਆ ਹੋਇਆ ਜ਼ਹਰਾ ਦੇ ਚੰਦ ਦਾ, ਗੁਲਾਮ ਜ਼ਾਦੇ ਆਪਣੀ ਹਵੇਲੀ 'ਚ ਆਇਆ,
आदा उस मैनू आख्या जरा मुहम्मद का वड्डा पुत्र नहीं गुलाम जादे एदा प्यो आदा लिखवान दी उस आख्या आ वेख अब्बा चंगी औलाद मां प्यो की गल पले बन लेती है तू मेरा चंगा पुत्र है जिससे मैं मरा वा ये मेरे कफन च रखी ये लिखिया इतने करके आता अब्बा जी ये कोल होवे ते की होंदा उस आख्या ये कोल होवे ना ना कबर आले पुछदे ने अब्बा जी एडी चंगी शायद तू आंदे छड़ा मैं नहीं मरना हर हलाली दा हाथ उचा कुरान पढ़ो हैदरी इमाम हुसैन बादशाह ਤੁਹਾਡੀਆਂ ਇਸ਼ਤਾਂ ਮਹਿਫੂਜ਼ ਰੱਖਣ ਲੋੜ ਦੀ ਥੋੜ੍ਹ ਨਾ ਹੋਵੇ ਸ਼ਬੀਰ ਦੇ ਮਾਤਮੀਆਂ ਨੂੰ ਤਤੀਵਾ ਨਾ ਲੱਗੇ ਇਮਾਮ ਹੁਸੈਨ ਬਾਦਸ਼ਾਹ ਦੇ ਅਜ਼ਾਦਾਰ ਬੜੀ ਦੂਰ ਦੂਰ ਤੋਂ ਫਿਰ ਕਰੀਬ ਤੋਂ ਵੀ ਲਾਹੌਰ ਤੋਂ ਵੀ ਆਏ ਹੈਦਰ ਗਿਲਾਨੀ ਸਾਹਿਬ ਆਏ ਮਾਰ ਅਜ਼ਫਰ ਸਾਹਿਬ ਆਏ ਸਾੜ ਮੁਰਾਦ ਵਾਲੇ ਤੋਂ ਅਤੇ ਇਮਾਮ ਹੁਸੈਨ ਬਾਦਸ਼ਾਹ ਦੇ ਅਜ਼ਾਦਾਰਾਂ ਨੂੰ ਜਦੋਂ ਜਦੋਂ ਪਤਾ ਲੱਗਣਾ ਉਹਨਾਂ ਅੱਪੜ ਜਾਣਾ ਹੈ ਅਤੇ ਜਿਹਨਾਂ ਉਹ ਸਰਦਾਰ ਨਾਲ ਟਸਲ ਲਈ ਹੈ ਨਾ ਮੈਨੂੰ ਕਸਮ ਇਮਾਮ ਹੁਸੈਨ ਦੀ ਨਾ ਨਹਿ ਰਹਿੰਦੇ ਜਿਹੜਾ ਸ਼ਬੀਰ ਦੇ ਜ਼ਿਕਰ ਨਾ ਦੋ ਨੰਬਰੀ ਕਰੇ ਨਾ ਹੀ ਨਹੀਂ ਰਹਿੰਦੇ ਉਹਨਾਂ ਬੰਦਿਆਂ ਦੇ ਜਿਹੜੇ ਮੁਹੰਮਦ ਦੇ ਪੁੱਤਰ ਦੇ ਜ਼ਿਕਰ ਨਾ ਦੋ ਨੰਬਰੀ ਕਰਨ ਹਾਲੇ ਮੁਹੰਮਦ ਦੀ ਜ਼ਾਤ ਤੇ ਬਾਬਾ ਜ਼ਬੂਲ ਸਲਵਾਤ ਬਾ ਜਮਾਤ ਇੱਕ ਸਲਵਾਤ ਪੜ੍ਹੋ ਨਾ ਕਦੀ ਆਊਜ਼ ਬਿੱਲਾਹ ਮਿਨ ਸ਼ੈਤਾਨ بسم اللہ الرحمن الرحیم بلند صلوات الحمد للہ رب العالمین الصلاۃ ਬੰਦੇ ਸਾਰਾ ਸੌਣ ਬੱਦਰ ਬੰਦ ਜੁੱਤੀ ਵੀ ਪਾ ਲੈਣੀ ਹੈ ਤੇ ਖੁਸ਼ ਜਰਾਬਾਂ ਵੀ ਪਾਣੀਆਂ ਤੇ ਬੂਸਕੀ ਵੀ ਪਾਣੀ ਉਹਨੂੰ ਕੀ ਪਤਾ ਰੁਕਣੇ ਵਾਲੇ ਦਾ ਪੁੱਤਰ ਕੀ ਪਿਆ ਇੱਥੇ ਜਿਗਰ ਪਿਆ ਲੱਗਦਾ ਰੁਬਾਈ ਜਿਹੜੀ ਸ਼ੁਰੂ ਕੀਤੀ ਹੈ ਬਿਸਮਿਲਾ ਕਰਾਂ ਮਾਰ ਸਾਹਿਬ ਜਿਤਨੀ ਕਿਸੇ ਦੀ ਤਬੀਅਤ ਕਰੇ ਉਤਨਾ ਬੋਲੇ ਪਿਰਾਣਾ ਜੇ ਚੇਅਰਮੈਨ ਦਾ ਹੋਵੇ ਇਹ ਬਾਹਰ ਗਾਏ ਥੋਗਾ ਲੱਗਦਾ ਅੰਜ ਉਹ ਅਗਲੇ ਚੌਕ ਵਿੱਚ ਖਲੋ ਜਾਂਦੇ ਜਿੱਥੇ ਅਲਮ ਲੱਗਿਆ ਉੱਥੋਂ ਕਿਸੇ ਬੰਦੇ ਕੋਲ ਪੁੱਛੇ ਨਾ ਮੈਂ ਚੇਅਰਮੈਨ ਹਲ ਜਾਣਾ ਸਾਈਕਲ ਵਾਲੇ ਆਖਣਾ ਮੈਂ ਸਾਈਕਲ ਲੱਗੇ ਲਾਨਾ ਸਕੂਟਰ ਵਾਲੇ ਆਖਣਾ ਮੈਂ ਜਿਹਦੇ ਕੋਲ ਕੁਝ ਨਹੀਂ ਉਹ ਸਾਡਾ ਤੁਹਾਡੇ ਕੋਲ ਜਾ ਤੇ ਮੈਨੂੰ ਨਾਲ ਬਹਾ ਲਓ ਮੈਂ ਤੋੜ ਤੁਹਾਨੂੰ ਚੇਅਰਮੈਨ ਦੇ ਦਾਰੇ ਵਿੱਚ ਛੱਡ ਕੇ ਆਉਂਦਾ ਉਹ ਨਿੱਕੀ ਜੀ ਯੂਸੀ ਦਾ ਚੇਅਰਮੈਨ ਹੈ ਉਹਦੇ ਪ੍ਰੋਟੋਕੋਲ ਤੋਂ ਵੇਦਾ ਪਿਆ ਤਿੰਨ ਤੋੜ ਪਏ ਬੰਦੇ ਅਪੜਾਉਂਦੇ ਤੇ ਜੇ ਪਿਰਾਣਾ ਮੁਹੰਮਦ ਦੇ ਪੁੱਤਰ ਦਾ ਹੋਵੇ ਆਹਾ ਜਿਹੜਾ ਉਸ ਦਰਵਾਜ਼ੇ ਚੋਂ ਅੰਦਰ ਆ ਗਿਆ ਨਾ ਮੈਨੂੰ ਅਥਰਾਈਜ਼ ਹੀ ਨਹੀਂ ਕਿ ਮੈਨੂੰ ਆਖਾ ਤੂੰ ਅੰਜ ਬਹੋ ਅੰਜ ਕਰ ਉਹ ਕਰਨਾ ਨਾ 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 ਅਲੀ ਦੀਆਂ ਧੀਆਂ ਨੂੰ ਕਬੂਲ ਤੇ ਅੰਦਰ ਆਇਆ ਹੁਸੈਨ ਇਬਨ ਹੈਦਰ ਰਾਜ਼ੀ ਹੈ ਤੇ ਤੁਸੀਂ ਅੰਦਰ ਆਏ ਹੋ ਨਾ ਵਰਨਾ ਨਹੀਂ ਆਵਾਜ਼ ਕੁਦਰਤ ਆਈ ਹੁਣ ਨਾਨ ਸਟਾਪ ਲਾ ਕੇ ਰਾਂ ਅਤੇ ਇਹ ਸਾਨੂੰ ਜ਼ਾਕਰਾਂ ਨੂੰ ਪਤਾ ਹੁੰਦਾ ਵੀ ਮਹਿਲਾ ਸ਼ੁਰੂ ਕਰਾਉਣੀ ਕਿੱਡੀ ਔਖੀ ਹੁੰਦੀ ਜੀ ਜੀ ਆ ਮਜਮਾ ਜੁੜਿਆ ਹੋਵੇ ਤਾਂ ਹੁਣ ਅਸੀਂ ਵੀ ਰੋਜ਼ ਜਾ ਕੇ ਪੜ੍ਹੀਦਾ
اگے بھی پڑھنے جا کے ڈیوٹیاں کرنی ہیں لیکن نہیں تھوڑی مشکل ہوندی لیکن نہیں مشکل کشاد منن والے ہیں نا مشکل حل کر دے واہ واہ مشکل بنے نا تے پھر مشکل کشاد دا پتہ کیویں لگے آواز قدرت آئی جبریل کپڑے لے جا پسند بھی آون تے پورے بھی آون اے تھوڑا جہا آ جاؤ ایتھے اگے تسی پتہ لگدا ہے انکوائری تے آئے ہو نال ایتھے گا جو ایتھے نال آؤ مہربانی کرو با جماعت ہو کے ڈیوٹی تے کرو جڑے آؤ جی جی آواز قدرت آئی جبریل کپڑے لے جا پسند بھی آون تے پورے بھی آون تے رک جا رک جا ای رکن والے جی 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 رک جا رک گیا جی اتھے جا کے نہ کہ میں جبریل ہاں چاچا ہم جے تھابڑ بندہ جیندا ہووے مجلس وچ بیٹھا پھر چپ رہ جاوے دیدارن دے بچیاں دا سجدے ہی نہیں کیتا سر چات ویکھ میرے پاسے جبریل جا اتھے جا کے نہ کہ میں جبریل ہاں تے کی آکھاں اتھے جا کے کیا نہ کیا تو الحسنین میں حسنین دا درزی ہاں آدھا میں جو بھی بن کے جاواں جڑی انہاں جھولی چ بٹھا کے کھڈاری ہوندی میں چوتھا آسمان چھڈنا انہاں دستی تریجے تے آ گیا جی بولے آئے جڑے بندے مجلس سنن آئے او بولے آئے ہم صدقے جاواں جس کی جوانی ماڑا ہوں بیڑن نصیب ہو میں جو بھی بن کے جاواں جڑی انہاں جھولی چ بٹھا کے کھڈاری وہ آ دیے او چھڈدا پیا جے چوتھا آسمان اچھا ذاکر شب عاشور شواز پاکستان جناب ذاکر ملک ساجد حسین ساجد آفرکن بسم اللہ دا ثواب ہوئے میرے بزرگ جدو انہاں واقعہ کوٹ کیتا نا تے ڈاکٹر علامہ تر القادری صاحب نہ ملاقات ہو گئی وہ قادری صاحب آخیا رکن والے امام حسین دا بڑا عزت والا ذاکر ہے میں تینوں لائک بھی کرنا کیوں تو بتول دے دشمنا تے بار بار کرنا ہے آہا گلاں تے بندیاں تک پہنچ جاندیاں نے نا جے کسے کیتی ہوے تے لعنت اپڑ جاندی ہے تے ساجد حسین اے تسا ایک واقعہ کوٹ کیتا ہے میرے بزرگا کے کیڑا انہاں کہ بھی اے جڑا تسا واقعہ کوٹ کیتا ہے کہ آواز قدرت آئی جبریل کپڑے لے جا پسند بھی آون تے پورے بھی آون توجہ دا طالبہ بھائی توجہ دا طالبہ میں بسم اللہ کراں اے جڑا واقعہ کوٹ کیتا جے آلے محمد دی ذات تے باواز بلند صلوات پڑھو امام حسین بادشاہ دے عزادار اپنی پہچان آپ میں انہاں دا کی تعارف کروانا ہے اس تو وڈا کیڑا انہاں دا تعارف ہے کہ صرف محمد دے پتراں دی عزاداری دا شوق ہے پھر یہی ہونی چاہیے عزاداری انجی ہونی چاہیے سردار صاحب مالک امام حسین بادشاہ تہاڈی خیر کرن جڑا میں قصیدہ جڑی بات جناب نو سنانا چاہنا اج فقط تہاڈے کول دعا لینی میں بسم اللہ کراں مالک امام حسین تہاڈی خیر کرن میرے نال سفر پہ کر دیو جدو میرے بزرگا نے واقعہ کوٹ کیتا قادری صاحب آخیا رکن والا یہ جڑا واقعہ کوٹ کیتے ہی بھائی جبریل کپڑے لے جا پسند بھی آون تے پورے بھی آون کیا سیدہ کونین نے عظمت سیدہ بیان کرن لگا کیا سیدہ کونین نے سرکار محمد مصطفیٰ دی طاہر تے طیب بیٹی نے ام ابیہا نے کوئی شہزادیاں دا ناب درزین دیتا ہویا ہی درزی رجوش بھی بڑے گل تے سنو کیا سیدہ کونین نے کوئی شہزادیاں دا ناب درزین دیتا ہویا ہی انہاں آخیا جی نہیں قادری صاحب آخیا پھر جی میں دسا اندے شبیر دے ماتمے تک پہنچا دے سے انہاں آخیا میری ڈیوٹی ہے قادری صاحب آخیا رکن والا عید قریب آ گئی آئی تھوڑی جی طبیعت ملاوے اتھو بندے بول سن تے پھر لطف فاسی عید قریب آ گئی ہے عید قریب آ گئی ہے سیدہ کونین سرکار محمد مصطفیٰ دی طاہر طیب بیٹی ام ابیہا سجدہ شکر ادا کرن لگے سجدہ شکر ادا کرن لگے حسنین شریفین نے آ کے سجدے والی جا تے ہاتھ رکھ لیا کہ اماں پہلے کپڑے پھر سجدہ بولیو بندہ جی دل چلی دے پتراں دی ولا ہے میں بسم اللہ کراں پہلے کپڑے پھر سجدہ پہلے کپڑے پھر سجدہ پہلے کپڑے پھر سجدہ رجویا لو وقت کتنا لگا عظمت سیدہ بیان کر لگا سطر تیرے حوالے کر لگا وقت کتنا لگا ہے وقت کتنا لگا ہے قادری صاحب آدھر شہزادیاں آ کے سجدے والی جا تے ہاتھ رکھے نگاہ زہرا اٹھی مقام محمود نے چھو کے واپس آئی جبریل کپڑے لے کے در پہ آ گئے
جبریل ڈائریکٹ سید کونین دے دروازے تھا لطف آ جاسی آ کے دستک دیتی سی اندروں آواز ہی کون باروں آواز ہی میں جبریل ہاں ہن مینو حیدری پتہ لگ سی کیڑا بندہ آیا بیٹھے اندروں آواز ہی کون باروں آواز ہی میں جبریل ہاں اندروں آواز آئی دھو رہی ہوں میں ابھی سیدہ کے دو برتن بھائی ٹھہر کے آنا ذرا جب مجھے فرصت ہوگی آدھا بہن فضا میں عام درزی نہیں بی بی آدن میں سنہان کے روکے آئے بہن فضا میں 70,000 ملائکہ دا حاکمہ بی بی آدی چپ کر میں تیرے بھی حاکمہ بہن فضا میں عرشہ کا تاج پائے بی بی آدی کوئی بڑی بات نہیں میں تختہ دے جتیاں رکھیا نا بہن فضا میں علی دا شاگردہ بی بی مسکرا کیا دی جنا تو شاگرد میں نو بہن سڑدا نوکران دے تکرار نے سرداراں دے بوئے تھے پہلے نوکران دا نوکران نو ناپ تے صحیح نا ویک تے صحیح ایک سورے نہیں چڑھن دیندا دوجا مٹی دیاں ڈیریاں بنا کے جنت کر کے بیچدا پیا تریجی جبریل نو روکی کھڑی ہے تو ڈائریکٹ عباس دے بابے نو سوچن تے بہ گیا اے کتے نسل چلانے صحیح پہلے نوکران نو ناپ ایتھے گل ایتھے قصیدہ شروع کروں سردار صاحب جبریل سید کونین دے دروازے تے کھڑا ہے ادے بہن فضا میں عرشی مخلوق دا نمائندہ ہاں بہن فضا میں 70,000 ملائکہ دا حاکم ہاں بہن فضا میں جبریل ہاں میں اللہ دے حکم نہ زمین تے ہونا میں اللہ دے حکم نہ واپس جانا بہن فضا میرے کو ڈھیر سارے کارڈ نے میرے کو بڑے اختیار نے میرا جتھے دلوں میں ٹر جانا تسی اس چار دیواری چ رہے کتنے مطمئن ہو مینوں جبریل نو روک کے پی دیو میں تیرے نال افضل ہاں وہ تہاڈی کیڑی فضیلت ہے جڑا تسی میں جبریل نال افضل ہو جناب فضا سرکار جبریل دے پاسے ویکھیا دل بھائی جبریل دے تو پوچھن تے آ گئے تے آ میں تینوں دسا میں حبش دی شاہی چھڑ کے سیداں دی کنیزی کر کے علیہ السلام بن گئی سبحان اللہ ادے بہن فضا اختیار میرے بھی بڑے نے لیکن میں من گیا تسی میرے نال افضل ہو لیکن صرف میں نہیں دسو میں جبریل دا نا اسرار ہے میرا دل چاہندا ہے میں تواڈی زبانی تواڈے اختیار سنا ادی بہن ادے بہن فضا حبش دی شاہی چھڈ کے سیداں دی کنیزی کر کے اس چار دیواری چ رہ کے اتنے مطمئن ہو میں جبریل ہاں مینوں روک کے پی دیو میں تیرے نال افضل ہاں تہاڈی کیڑی فضیلت ہے تسی جڑا میں جبریل نال افضل ہو جناب فضا دین بھائی جبریل جے پوچھن تے آئے تے آ میں تینوں دسنا میں اودی وی زیارت کرنی ہے جی دی زیارت نبی وی نہیں کر سکدے اوتھے جتھے آ اوتھے لگیا وے جڑا تہاڈا معیار ہے میں بسم اللہ کراں اچھا سرکار جبریل دین بہن فضا اے ہاتھ پر دکھڑا حسرت بن گئی دل دی میں تواڈے اختیار تواڈی زبانی سننا چاہنا تے دسنا مینوں اے جے کہ حبش دی شاہی چھڑ کے ایڈی وڈی سو آئی تے چیئرمین رہائش بدلے بندے پوچھن آؤں دن باقی تنگ ہوئی تو کسے تو کیوں اسی جو ہے ہاں تے تسی حبش دی شاہی چھڑ کے سرداریاں چھڑ کے ایتھے آ گئے ہو ایتھے رہ کے محسوس کی کیتا جے جڑا حبش دی ملکہ نے جواب دیتا ہے نا میں قسم ہے پورے ملک کے قصیدہ پڑھیا بڑی پذیرائی حاصل ہوئی اس دور دا میرا شاہکار قصیدہ سیدزادہ دعا کرنا کائنات دی بادشاہ دی ملک زنجبار سرکار جبریل نو جواب دے کے دے نے بھائی جبریل آ میں تینو دساں میں حبش دی شاہی چھڑ کے سیداں دی کری ذکر کے ہاں محسوس کی کیتا ہے ہاں ملیا دل نو چین مینو رنگ لگ گیا مینو رنگ لگ گیا تھوڑی جی طبیعت ہوں ملا دے نا ہاں ملیا دل نو چین مینو رنگ لگ گیا مینو رنگ لگ گئے ملیا دل نو چین مینو رنگ لگ
ਜਗ ਗਏ ਮੈਨੂੰ ਰੰਗ ਲੱਗ ਗਏ ਨੇ ਮਿਲਿਆ ਦਿਲ ਨੂੰ ਚੈਨ ਮੈਨੂੰ ਰੰਗ ਲੱਗ ਗਏ ਓ ਮੈਨੂੰ ਰੰਗ ਲੱਗ ਗਏ ਨੇ ਮਿਲਿਆ ਦਿਲ ਨੂੰ ਚੈਨ ਮੈਨੂੰ ਰੰਗ ਲੱਗ ਗਏ ਮੈਨੂੰ ਰੰਗ ਲੱਗ ਗਏ ਨੇ ਮਿਲਿਆ ਦਿਲ ਨੂੰ ਚੈਨ ਮੈਨੂੰ ਰੰਗ ਲੱਗ ਗਏ ਮੈਨੂੰ ਰੰਗ ਲੱਗ ਗਏ ਨੇ ਮਿਲਿਆ ਦਿਲ ਨੂੰ ਚੈਨ ਰੰਗ ਲੱਗ ਗਿਆ ਮੈਨੂੰ ਰੰਗ ਲੱਗ ਗਿਆ ਨੇ ਮਿਲਿਆ ਦਿਲ ਨੂੰ ਚੈਨ ਮੈਨੂੰ ਰੰਗ ਲੱਗ ਗਿਆ ਮੈਨੂੰ ਰੰਗ ਲੱਗ ਗਿਆ ਨੇ ਮਿਲਿਆ ਦਿਲ ਨੂੰ ਚੈਨ ਮੈਨੂੰ ਮੇਰੇ ਪਾਸ ਫਰਦ ਸਾਰੀ ਜਨਾਬ ਦੀਆਂ ਝੋਲੀਆਂ ਨਾ ਖੋਚਾਵਾਂ ਮਿਲਿਆ ਦਿਲ ਨੂੰ ਚੈਨ ਮੈਨੂੰ ਰੰਗ ਲੱਗ ਗਿਆ ਨੇ ਮਿਲਿਆ ਦਿਲ ਨੂੰ ਚੈਨ ਮੈਨੂੰ ਰੰਗ ਲੱਗ ਗਿਆ ਮੈਨੂੰ ਰੰਗ ਲੱਗ ਗਿਆ ਨੇ ਮਿਲਿਆ ਦਿਲ ਨੂੰ ਚੈਨ ਮੈਨੂੰ ਰੰਗ ਲੱਗ ਗਿਆ ਥੋੜੇ ਵੇਲਾ ਨਹੀਂ ਸਦਾ ਜੀਓ ਜੀ, ਵਸਦੇ ਰਹੋ, ਲੋੜ ਦੀ ਥੋੜ ਨਾ ਰਵੇ। ਅਤੇ ਭੈਣ ਫਿਜ਼ਾ ਕੰਬਰ ਆਖੇ ਸਹਿਣ, ਏਡੀਆਂ ਸ਼ਾਨਾਂ, ਏਡੇ ਵੱਡੇ ਅਹੁਦੇ, ਏਡਾ ਮਕਾਮ। ਜਨਾਬ ਫਿਜ਼ਾ ਸਰਕਾਰ ਜਬਰੀਲ ਦੇ ਪਾਸੇ ਵੇਖਿਆ ਨੇ ਭਾਈ ਜਬਰੀਲ, ਆ ਮੈਂ ਤੈਨੂੰ ਦੱਸਾਂ, ਹਾਂ ਹਬਸ਼ ਦੀ ਮਲਕਾ ਨੌਕਰ ਸਿਖਾਏ ਕਰਾਂ। ਸਦਾ ਜੀਓ, ਵਸਦੇ ਰਹੋ, ਹੈ ਤਬੀਅਤ ਹੋਰ ਕਸੀਦਾ ਜਨਾਬ ਨੂੰ ਸੁਣਾ। ਮੈਂ ਬਿਸਮਿਲ੍ਲਾ ਕਰਾਂ, ਆਲੇ ਮੁਹੰਮਦ ਦੀ ਜ਼ਾਤ ਤੇ ਬਾਬਾ ਜੀ ਬੁਲੰਦ ਸਲਵਾਤ ਪੜ੍ਹ। ਸਰਦਾਰ ਸਾਹਿਬ ਕਸੀਦਾ ਸੁਣਾਉਣ ਲੱਗਾ ਆਪਣੇ ਬਜ਼ੁਰਗਾਂ ਦਾ, ਉਹਨਾਂ ਦਾ ਆਪਣਾ ਲਿਖਿਆ ਹੋਇਆ। ਬੰਦੇ ਦੁਆ ਕਰਦੇ ਨੇ, ਬੰਦੇ ਦੁਆ ਪਕੜਦੇ, ਯਾ ਅੱਲਾ ਦੋ ਟਰੈਕਟਰ ਦੇ। ਕਸਮ ਮੈਂ ਸੁਣੀਆਂ ਜੇ ਦੁਆਵਾਂ ਬੰਦੇ ਦੀਆਂ, ਯਾ ਅੱਲਾ ਉਹ ਜਿਹੜਾ ਵੱਡੇ ਚੌਕੇ 'ਚ ਵੱਡਾ ਪਲਾਜ਼ਾ ਨਾ ਉਹ ਮੇਰਾ ਹੋਵੇ, ਮੇਰੇ ਉੱਤੇ ਡਵੇ। ਯਾ ਅੱਲਾ ਮੇਰੇ ਦੋ ਪੁੱਤਰ ਬਾਹਰ ਟੁਰ ਜਾਣ ਤੇ ਮੈਂ ਮਗਰੋਂ ਮਰ ਜਾਵਾਂ। ਇਹ ਬੰਦਿਆਂ ਦੀਆਂ ਦੁਆਵਾਂ ਨੇ। ਮੈਨੂੰ ਕਸਮ ਇਮਾਮ ਹੁਸੈਨ ਬਾਦਸ਼ਾਹ ਦੀ, ਸ਼ਬੀਰ ਦੇ ਮਾਤਮੀ ਜਦੋਂ ਵੀ ਦੁਆ ਮੰਗੀਏ ਨਾ, ਕਿਹੜੀ ਦੁਆ ਮੰਗੀਏ, ਹਾਂ ਯਾ ਅਲੀ ਤੇਰੇ ਕਰਮ ਦੀ ਲੋੜੇ, ਲੋੜੇ ਯਾ ਅਲੀ ਤੇਰੇ ਕਰਮ ਦੇ ਲੋੜੇ, ਯਾ ਅਲੀ ਤੇਰੇ
ਤੇਰੇ ਕਰਮ ਦੀ ਲੋੜ ਏ ਮਸਤਾਂ ਬਵਾਲੀਆਂ ਨੂੰ ਸਾਰਾ ਲਾਲੀਆਂ ਨੂੰ ਸਰਕਾਰੀ ਮੀਸਮ ਤਖਤਾਦਾਰ ਦੇ ਪਾਸੇ ਜਾ ਰਹੇ ਨਾ ਤੇ ਲੋਕ ਹੱਥ ਹੀ ਲਾ ਲਾ ਕੇ ਆਖ ਰਹੇ ਮੀਸਮ ਮੌਤ ਮੁਸਕੁਰਾ ਕੇ ਆਦਾ ਨਹੀਂ ਨਹੀਂ ਮੁਲਾਕਾਤ ਮੀਸਮ ਮੌਤ ਆਦਾ ਨਹੀਂ ਨਹੀਂ ਦੀਦਾਰੇ ਅਲੀ ਆਦਨ ਮੀਸਮ ਤੇਰੀ ਲਾਸ਼ ਜਲਾ ਦੇ ਸਾਂ ਰਾਖ ਉਡਾ ਦੇ ਸਾਂ ਅਲੀ ਦਾ ਨੌਕਰ ਸਰ ਭਗਤ ਨਾ ਬੁਲੰਦ ਕਰਕੇ ਇਹਨਾਂ ਦੇ ਪਾਸੇ ਵੇਖ ਕੇ ਆਦਾ ਉਹ ਜਿਹੜੇ ਨੇ ਅਲੀ ਅਲੀ ਕਰੀ ਦੇ ਮੌਤ ਕੋਲੋਂ ਡਰਦੇ ਪਾਕਿਸਤਾਨ ਜਨਾਬ ਆਸਫ ਅਰਲ ਸਾਹਿਬ ਸਾਕਬ ਜਾਫਰੀ ਸਾਹਿਬ ਲਕਬ ਦਿੱਤਾ ਨਾ ਜੀ ਸਦਾ ਜੀਓ ਵਸਦੇ ਰਹੋ ਮੈਂ ਬਿਸਮਿਲ ਕਰਾਂ ਸਰਦਾਰ ਸਾਹਿਬ ਫਿਰਾਵਾਂ ਸਮੇਤ ਇਹ ਨਗਰੀ ਆਬਾਦ ਰਵੇ ਇਮਾਮ ਹੁਸੈਨ ਬਾਦਸ਼ਾਹ ਦੇ ਪੁੱਤਰਾਂ ਦਾ ਜ਼ਿਕਰ ਸੁਣਨ ਵਾਲੇ ਲੋਕ ਆਬਾਦ ਰਹਿਣ ਸੈਯਦਾਦਾ ਜਿਹੜਾ ਬੰਦਾ ਪਰਦਾਦਾਰ ਨਾਲ ਰਲਾ ਕੇ ਆਇਆ ਬੈਠਾ ਨਾ ਮੈਨੂੰ ਕਸਮ ਹੈ ਇਮਾਮ ਹੁਸੈਨ ਬਾਦਸ਼ਾਹ ਦੀ ਉਹਨੂੰ ਦੱਸਣ ਦੀ ਲੋੜ ਨਹੀਂ ਕਿ ਅੱਬਾਸ ਦੀ ਮੁਰਸ਼ਦਾ ਦੀ ਮੁਸਲਮਾਨਾਂ ਕਿਹੜੀ ਔਖੀ ਕੀਤੀ ਉਹਨੂੰ ਇਹ ਦੱਸਣ ਦੀ ਲੋੜ ਨਹੀਂ ਕਿ ਮਦੀਨੇ ਵਾਲੇ ਸੈਯਦ ਮੁਸਲਮਾਨ ਕਿਵੇਂ ਹੱਸ ਹੱਸ ਕੇ ਲੁੱਟਦੇ ਰਹਿਣ ਮੈਂ ਕਿ ਸ਼ਬੀਰ ਜ਼ਿੰਦਗੀਆਂ ਅਤਾ ਕਰਦੇ ਨੇ ਇਹ ਕਾਂਡੀਵਾਲ ਹੈ ਪਿੱਛੇ ਸ਼ਾਲ ਮੋੜ ਦੇ ਅੱਗੇ ਉੱਥੇ ਮੈਂ ਪੜ੍ਹਦਾ ਪਿਆਸ 8 ਫਰਵਰੀ ਇੱਕ ਸੈਯਦਜ਼ਾਦਾ ਉੱਠ ਕੇ ਖੜਾ ਹੋ ਗਿਆ ਉਹ ਮੈਨੂੰ ਆਦਾ ਜ਼ੈਨ ਸਾਜਦ ਤੂੰ ਪਿਆਦਾ ਬਈ ਸ਼ਬੀਰ ਜ਼ਿੰਦਗੀਆਂ ਅਤਾ ਕਰਦਾ ਜ਼ਿੰਦਗੀ ਤਾਂ ਬੰਦੇ ਲੱਭਦੀ ਇੱਕ ਵਾਰੀ ਹੈ ਬੋਲਿਆ ਜਿਹੜੇ ਬੰਦੇ ਨੂੰ ਗੱਲ ਦੀ ਸਮਝ ਆਵੇ ਜ਼ਿੰਦਗੀ ਤੇ ਬੰਦੇ ਨੂੰ ਲੱਭਦੀ ਇੱਕ ਵਾਰੀ ਹੈ ਤੂੰ ਪਿਆਨੇ ਜ਼ਿੰਦਗੀਆਂ ਅਤਾ ਕਰਦਾ ਮੈਂ ਕਿਹਾ ਹਾਂ ਕਰਦਾ ਹੈ ਕਿਵੇਂ ਮੈਂ ਕਿਹਾ ਤੂੰ ਮੈਨੂੰ ਇਸ ਗੱਲ ਦਾ ਜਵਾਬ ਦੇ ਜਿਸ ਬੰਦੇ ਕੋਲ ਚੌਖੇ ਪੈਸੇ ਹੋਣ ਉਹਦੀ ਜ਼ਿੰਦਗੀ ਵੱਧ ਸਕਦੀ ਹੈ ਜਿਹਦੇ ਕੋਲ ਚੌਖੀਆਂ ਗੱਡੀਆਂ ਉਹਨਾਂ ਦੀ ਜ਼ਿੰਦਗੀ ਵੱਧ ਸਕਦੀ ਹੈ ਚੌਖੇ ਰਕਬੇ ਉਹਨਾਂ ਦੀ ਜ਼ਿੰਦਗੀ ਵੱਧ ਸਕਦੀ ਹੈ ਚਾਚਾ ਜੀ ਨਹੀਂ ਨਾ ਵੱਧ ਸਕਦੀ ਹੁਸੈਨ ਏਡਾ ਕਰੀਮ ਉਹ ਆਦਾ ਆ ਮੈਂ ਤੇਰੀ ਜ਼ਿੰਦਗੀ ਵਧਾਵਾਂ ਆ ਕੇ ਮੇਰੀ ਮਜਲਿਸ ਵਿੱਚ ਬਹਿ ਜਾ ਮੇਰੇ ਅਕਬਰ ਅਤੇ ਮੇਰੀ ਸਕੀਨਾ ਨੂੰ ਰੋ ਤੇਰੀ ਜ਼ਿੰਦਗੀ ਵੱਧ ਜਾ ਕਿਵੇਂ ਹੁਸੈਨ ਆਦਮ ਜਿਹੜਾ ਇਮਾਮ ਹੁਸੈਨ ਦੀ ਮਜਲਿਸ ਸੁਬਹ 8 ਵਜੇ ਆ ਕੇ ਬਹਿ ਜਾਂਦਾ ਹੈ ਨਾ ਉਹ ਭਾਵੇਂ ਰਾਤ 1 ਵਜੇ ਜਾਵੇ ਉਹਦੇ ਸੁਬਹ ਦੇ 10 ਹੀ ਵਜੇ ਨੇ ਕਿਉਂ ਮੈਂ ਵਕਤ ਰੋਕ ਦਿੰਦਾ ਹੁਸੈਨ ਆਦਮ ਮੈਂ ਨਬੀਆਂ ਦਾ ਕਰਜ਼ਾ ਨਹੀਂ ਰੱਖਦਾ ਮਤੇ ਕੋਈ ਬੰਦਾ ਆਇਆ ਕਿ ਮੇਰੀ ਸਾਰੀ ਜ਼ਿੰਦਗੀ ਆਜ਼ਾਦਾਰੀ 'ਚ ਗੁਜ਼ਰ ਗਈ ਮੈਂ ਬੜੀਆਂ ਮਜਲਸਾਂ ਕਰਾਈਆਂ ਸ਼ਬੀਰ ਆਦਮ ਨਹੀਂ ਮੈਂ ਨਬੀਆਂ ਦਾ ਕਰਜ਼ਾ ਨਹੀਂ ਰੱਖਦਾ ਆ ਮੇਰੀ ਮਜਲਿਸ 'ਚ ਬਹਿ ਕੇ ਮੇਰੇ ਪੁੱਤਰਾਂ ਨੂੰ ਰੋ ਤੇ ਜ਼ਿੰਦਗੀ ਵਧਾ ਬਿਮਾਰ ਬੰਦਾ ਚੁੱਕ ਕੇ ਮਜਲਿਸ 'ਚ ਲੈ ਆ ਵਾਪਸ ਲੈ ਜਾ ਜੇ ਠੀਕ ਨਾ ਹੋਵੇ ਤੇ ਕਰਬਲਾ ਵਾਲਿਆਂ ਦਾ ਵਿਹੜੀ ਕਿਉਂ ਹੈ ਜਿਹੜਾ ਬੰਦਾ ਸਾਈਆਂ ਦੀ ਮਜਲਿਸ 'ਚ ਬਹਿ ਕੇ ਕਰਬਲਾ ਵਾਲਿਆਂ ਨੂੰ ਹਾਜ਼ਰ ਨਾਜ਼ਰ ਨਹੀਂ ਸਮਝਦਾ ਕਲਮਾ ਪੜ੍ਹਨਾ ਛੱਡ ਦੇਵੇ ਉਹਦੇ ਕਲਮੇ ਦਾ ਕੋਈ ਫਾਇਦਾ ਨਹੀਂ ਹਾਂ ਹਯਾ ਸਜਦੇ ਪਈ ਕਰਦੀ ਵਫਾ ਨਾ ਕਰੇ ਕਰਦੀ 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 ਹਯਾ ਸਜਦੇ ਪਈ ਕਰਦੀ ਵਫਾ ਨਾ ਕਰੇ
ਹਯਾ ਰਜੋ ਆਲਿਆ ਆਇਆ ਸਜਦੇ ਫਿਕਰ ਦੀ ਵਫਾ ਨੌਕਰ ਘਰ ਦੀ ਕਿਹੜਾ ਵੱਡਾ ਵੇੜਾ ਹੋ ਸੀ ਕਿਹੜੀ ਇਜ਼ਤਾਂ ਵਾਲੀ ਹਵੇਲੀ ਹੋ ਸੀ ਆਇਆ ਸਜਦੇ ਪਈ ਕਰਦੀ ਵਫਾ ਨੌਕਰ ਕਰਦੀ ਹਯਾ ਸਜਦੇ ਪਈ ਕਰਦੀ ਵਫਾ ਨੌਕਰ ਕਰਦੀ ਹਯਾ ਸਜਦੇ ਪਈ ਕਰਦੀ ਵਫਾ ਨੌਕਰ ਕਰਦੀ ਜ਼ੈਨਬ ਦੇ ਵਾਂਗੂ ਦੁਨੀਆ ਤੇ ਕਹਿੰਦੀ ਤੋਂ ਕੀਰ ਨਹੀਂ ਬਿਸਮਿਲਾ ਕਰਾਂ ਅੱਜ ਤਰਾ ਮੁਹਰਮ ਹਰ ਜਾਤ ਅਦਾਰੀ ਹਰ ਜਾਤ ਸ਼ਬੀਰ ਦੇ ਮਾਤਮੀ ਮਸਤੂਰਾਂ ਸਰਕੰਤ ਛੋਟੇ ਛੋਟੇ ਬੱਚੇ ਹੁਸੈਨ ਦੀ ਮਜਲਸ ਵਾਸਤੇ ਸੁਬਹ ਘਰ ਤੋਂ ਨਿਕਲਦੇ ਸ਼ਾਮ ਵਾਪਸ ਆਉਂਦੇ ਨੁਕਸਾਨ ਤੇ ਵੱਡਾ ਹੋਇਆ ਅਯਾ ਸਜਦੇ ਫਿਕਰ ਦੀ ਵਫਾ ਨੌਕਰੇ ਘਰ ਦੀ ਜ਼ੈਨਬ ਦੇ ਵਾਂਗੂ ਦੁਨੀਆ ਤੇ ਕਹਿੰਦੀ ਤੌਕੀਨ ਕੋਈ ਬੰਦਾ ਤੇ ਮੇਰੇ ਤੇ ਸਵਾਲ ਕਰਕੇ ਆਖੇ ਕਿਵੇਂ ਤੌਕੀਨ ਨਹੀਂ ਕਿਵੇਂ ਤੌਕੀਨ ਨਹੀਂ ਫੇਰਾ ਸ਼ਫੀਰ ਜਿਆ ਨਹੀਂ ਤੇ ਹਸਨ ਅਮੀਰ ਜਿਆ ਨਹੀਂ ਤੇਰੇ ਬਸ ਚ ਨਾ ਤੇ ਹਸਨ ਅਮੀਰ ਜਿਆ ਨਹੀਂ ਜ਼ੈਨਬ ਜੇ ਹੋਣੀ ਔਰ ਭੈਣ ਜਿਹੜੀ ਅਮੀਰ ਹੋਵੇ ਮੈਂ ਸਦਕੇ ਪਵਾਂ ਜਿਨ੍ਹਾਂ ਹਾਏ ਕੀਤੀ ਮੁਰਬਿਆਂ ਦੀ ਮਾਲਕ ਹੋਵੇ ਜਾਇਦਾਦਾਂ ਦੀ ਵਾਰਸ ਹੋਵੇ ਬਹੁਤ ਬੜੀ ਲੈ ਲਾਡ ਹੋਵੇ ਇੱਕ ਦਿਨ ਆਉਂਦਾ ਹੈ ਜਦਨ ਵੱਡੀ ਗਰੀਬ ਹੋ ਵੈਂਦੀ ਮੇਰੇ ਤੇ ਕੋਈ ਬੰਦਾ ਸਵਾਲ ਚੱਕਰੇ ਜ਼ੈਨ ਸਾਜ ਤੂੰ ਪੈਨੇ ਮੁਰੱਬਿਆਂ ਦੀ ਮਾਲਕ ਤੇ ਇੱਕ ਪਾਲੇ ਚ ਗਰੀਬ ਉਹ ਮੁਰੱਬਿਆਂ ਦੀਆਂ ਮਾਲਕਾਂ ਗਰੀਬ ਹੁੰਦਿਆਂ ਹੁੰਦਿਆਂ ਵੀ ਢਿੱਲ ਲੱਗ ਪੈਂਦੀ ਏ ਤੂੰ ਪਿਆਨਾ ਇੱਕ ਪਾਲੇ ਚ ਗਰੀਬ ਆ ਮੈਂ ਤੈਨੂੰ ਦੱਸਾਂ ਇੱਕ ਪਾਲੇ ਚ ਕਿਵੇਂ ਗਰੀਬ ਹੋ ਪੈਂਦੀ ਏ ਉਹਦੇ ਨੀਂਦ ਦਾ ਦਿਲ ਆਉਂਦਾ ਏ ਜਦੋਂ ਪੁੱਤਰਾਂ ਨੂੰ ਆਦੀ ਮਕਾਨ ਦੀ ਛੱਤ ਤੇ ਚੜ ਜਾਵੇ ਵੇਖੋ ਤੁਹਾਡਾ ਮਾਮਾ ਕਿਹੜੇ ਪਾਸਿਓ ਆਉਂਦਾ ਪਿਆ ਹੈ ਸਦਕੇ ਜਾਵਾਂ ਈਦਾ ਦਿਲ ਸਰ ਤੋਂ ਢਲ ਜਾਵੇ ਪੇਕੇ ਸ਼ਹਿਰ ਅਲ ਮੂੰਹ ਕਰਕੇ ਆਦੀਏ ਢਿੱਲ ਲਈਆ ਈਦ ਲੰਘਦੀ ਵੈਂਦੀ ਏ ਈਦ ਮਿਲਣ ਵਿਆ ਭੈਣ ਥੱਕ ਪਈਆ ਮੈਂ ਸਦਕੇ ਜਾਵਾਂ ਇੱਕ ਭੈਣ ਕਰਨਾ ਤਿਆਰੀ ਤੇ ਕਰ ਹਾਏ ਤੇ ਤੇਰੇ ਵਾਸਤੇ ਜੇ ਹੰਜ ਮਲਕੇ ਸ਼ਾਮ ਤਾਗਰ ਸੀ ਉਹ ਰੋਵਣਾ ਲਿਆ ਧੀਆਂ ਨੂੰ ਆਦੀ ਮਾਮੇ ਦਾ ਇੰਤਜ਼ਾਰ ਕਰੋ ਤੁਹਾਡਾ ਮਾਮਾ ਆਵੇ ਈਦ ਦਾ ਦਿਨ ਗੁਜ਼ਰ ਜਾਵੇ ਅੱਛਾ ਇੱਕ ਸਵਾਲ ਦਾ ਜਵਾਬ ਤੇ ਦਿਓ ਭੈਣ ਚਾਹੇ ਅਮੀਰ ਹੋਵੇ ਚਾਹੇ ਗਰੀਬ ਹੋਵੇ ਜਿਸ ਭੈਣ ਨੂੰ ਖਬਰ ਮਿਲ ਜਾਏ ਉਹਦਾ ਫਿਰਾ ਮਰ ਗਿਆ ਹਾਏ ਮੈਂ ਜਿਹੜੇ ਭੈਣਾਂ ਦੇ ਫਿਰਾ ਬੈਠੋ ਆਏ ਤੇ ਕਰੋ ਨਾ ਉਹ ਮਿਰਜ਼ਾ ਤੇ ਹੁਸੈਨ ਦੀ ਕਸਮ ਕਲਾ ਦਾ ਪਰ ਲੱਗ ਜਾਵੇ ਫਿਰਾ ਮਰ ਜਾਵੇ ਕਮੀ ਟੁਰਵੈਂਦਾ ਜਾ ਕੇ ਆਦਾ ਆਮਦਨ ਖੈਰ ਦੀ ਉਹ ਵੀ ਤੇਰਾ ਫਿਰਾ ਮਰ ਗਿਆ ਹੈ ਉਹ ਜਿੱਡੀ ਵੱਡੀ ਪਰਦਾਦਾਰ ਹੋਵੇ ਚਾਦਰ ਲਹਾ ਕੇ ਜ਼ਮੀਨ ਤੇ ਸੱਟਦੀ ਏ ਮਕਾਨ ਦੀ ਛੱਤ ਚੜ ਕੇ ਰੋ ਰੋ ਕੇ ਆਉਂਦੀ ਏ ਲੋਗੋ ਮੈਂ ਉੱਜੜ ਗਈਆਂ ਉਹ ਮੇਰਾ ਹੀ ਤਾਂ ਦੇਵਣ ਵਾਲਾ ਤੁਰ ਗਿਆ ਹੈ ਮੇਰਾ ਫਿਰਾ ਮਰ ਗਿਆ ਹੈ ਮੈਂ ਸਦਕੇ ਪਾ ਮੇਰਾ ਫਿਰਾ ਮਰ ਗਿਆ ਹੈ ਧੀਆਂ ਨੂੰ ਆਦੀ ਦਰਵਾਜ਼ੇ ਤੁਸਾਂ ਬੰਦ ਕਰਾਏ ਮੇਰਾ ਤਾਂ ਇਦਾਂ ਦੇਵਣ ਵਾਲਾ ਟੁਰ ਗਿਆ ਔਖੀ ਗੱਲ ਭੈਣ ਟੁਰ ਪਾਉਂਦੀ ਫਿਰਾ ਦੇ ਵਤਨ ਦੇ ਪਾਸ ਮੌਤ ਕੋਈ ਐਸਾ ਦਰਵਾਜ਼ਾ ਨਹੀਂ ਜਿਸ ਦਰਵਾਜ਼ੇ ਤੇ ਦਸਤਕ ਨਾ ਦਿੱਤੀ ਹੋਵੇ ਹਰ ਦਰਵਾਜ਼ੇ ਤੇ ਮੌਤ ਦਸਤਕ ਦਿੱਤੀ ਤੁਹਾਡੇ ਮੁਸ਼ਾਹਦੇ ਦੀ ਗੱਲ ਅੱਜ ਤੱਕ ਕੋਈ ਐਸਾ ਬੰਦਾ ਮਰਿਆ ਹੋਵੇ ਜੋ ਲੋਕਾਂ ਆਖਿਆ ਹੋਵੇ ਯਾਰ
ਇਹਦੀਆਂ ਬਹਿਣਾਂ ਨੂੰ ਪਿੱਛਾ ਕਰੋ, ਵਕਤ ਮੁੱਕ ਗਿਆ। ਹਾਏ ਅਮੀਰ ਨਾ ਬੰਦਾ ਜਿਹੜਾ ਹਾਏ ਨਹੀਂ ਕਰ ਸਕਿਆ, ਜਿਹੜਾ ਤਿਆਰੀ ਤੇ ਨਹੀਂ ਰੋਂਦਾ, ਉਹ ਜ਼ਰਬਾ ਤੇਰਾ ਤੇ ਵੀ ਨਹੀਂ ਰੋਂਦਾ। ਉਹ ਸਿਰ ਚਾਤ ਵੇਖ ਮੇਰੇ ਪਾਸੇ, ਉਹ ਮੇਰੀ ਇੱਜ਼ਤ ਹੁਸੈਨ ਦੀ ਕਸਮ, ਸ਼ਰੀਫ ਲੋਕ ਜਨਾਜ਼ਾ ਕਬਰਸਤਾਨ ਦੇ ਬਾਹਰੋਂ ਰੱਖ ਦਿਨ ਤਿਆਰ ਦਿਨ ਯਾਰ, ਰੱਖ ਛੋੜੋ ਗਰੀਬ ਦੀ ਦੂਰ ਦੀ ਭੈਣ ਪਈ ਆਉਂਦੀ ਏ, ਉਹ ਰੋਵਣਾ ਲਿਓ ਧੂੜ ਫਟਦੀ ਏ ਤੇ ਆਵਾਜ਼ ਆਉਂਦੀ ਏ, ਜਲਦੀ ਕੀਤੀ ਵੇਲੇ ਵੇ ਭੈਣ ਨੂੰ ਆਵਣ ਦੇਵਿਆ। ਸ਼ਰੀਫ ਲੋਕ ਜਨਾਜ਼ਾ ਕਬਰਸਤਾਨ ਦੇ ਬਾਹਰੋਂ ਰੱਖਦੇ ਨੇ, ਮਜ਼ਲੂਮ ਦੀ ਭੈਣ ਜਿੱਥੋਂ ਲੰਘੇ ਲੋਕ ਆ ਦਿਨ ਯਾਰ, ਇਸ ਦਾ ਵੱਡਾ ਨੁਕਸਾਨ ਹੋਇਆ, ਜਾਂ ਪੁੱਤਰ ਮਰ ਗਿਆ ਜਾਂ ਫਿਰ ਆ ਮਰ ਗਿਆ। ਕੋਈ ਬੰਦਾ ਇਹ ਨਹੀਂ ਆਉਂਦਾ ਯਾਰ, ਇਹਨਾਂ ਨੂੰ ਅੱਖ ਜਨਾਜ਼ਾ ਜਲਦੀ ਲੈ ਜਾਓ। ਉਹ ਮੈਂ ਗਲੀਆਂ ਬਾਜ਼ਾਰਾਂ 'ਚ ਕਿਉਂ ਨਾ ਰੋਵਾਂ, ਮੈਂ ਉਸ ਭੈਣ ਨੂੰ ਰੋਂਦਾ ਪਿਆ ਜਿਹੜੀ 70 ਕਦਮ ਤੇ ਖੜ ਕੇ ਆਉਂਦੀ ਹੈ, ਜਿਵੇਂ ਕੋਹਦੇ ਨਹੀਂ ਕੁਛ ਜਾ, ਅਕਬਰ ਦੇ ਕਾਤਲ ਦੀਆਂ ਮਿੰਨਤਾਂ ਨਾ ਕਰਵੇ ਭੈਣ ਜੋ ਹਾਜ਼ਰ। ਮਿਹਨਤ ਕਰਨਾ, ਮਿਹਨਤ ਕਰਕੇ ਨਾ ਸ਼ਰਮਾ ਕੇ ਨਹੀਂ ਭਾਈ, ਮੈਂ ਬਿਸਮਿਲ੍ਲਾ ਕਰਾਂ। ਇੱਕ ਇਹ ਭੈਣ ਦਾ ਰੁੱਖ, ਇੱਕ ਰੁੱਖ ਹੋਰ ਵਿਖਾਵਾਂ। ਯੂਸਫ ਜ਼ੈਨਬ ਦੁਨੀਆਂ ਤੇ ਆਇਆ, ਹੁਸੈਨ ਦਾ ਅਕਬਰ ਦੁਨੀਆਂ ਤੇ ਆਇਆ, ਬਹੁਤ ਬੜਾ ਜ਼ਮੀਨਦਾਰ ਜਿਸਦਾ ਨਾਮ ਹੈ ਸਰਕਾਰ ਅਬਦੁੱਲਾ ਬਿਨ ਜਾਫਰ ਤਿਆਰ। ਮੇਰੀ ਸੈਨ ਅਬਦੁੱਲਾ ਦਾ ਬਾਜ਼ੂ ਨੱਪ ਕੇ ਆਦੀ, ਚੱਲ ਮੇਰੀ ਪੇਕੀ ਹਵੇਲੀ ਚੱਜ ਜੋ ਮੰਗਸੇ ਮੇਰੇ ਫਿਰਾ ਦੇ ਸਣ, ਤੁਰੀਏ ਮੇਰੀ ਸੈਨ ਤੇ ਮੈਂ ਕਲਮ ਚਾਇਆ। ਮੈਂ ਆਖਿਆ ਰਾਤ ਦੇ ਹਨੇਰੇ ਵਿੱਚ ਚੰਨ ਦੇ ਸਵੇਰੇ ਹੁਸੈਨ ਅਕਬਰ ਨੂੰ ਚਾਇਆ ਤੇ ਭੈਣ ਦੀ ਝੋਲੀ ਪਾਇਆ। ਹੁਸੈਨ ਅਕਬਰ ਨੂੰ ਚਾਇਆ ਸ਼ਰਮਾ ਕੇ ਨਹੀਂ ਤੇ ਭੈਣ ਦੀ ਝੋਲੀ ਪਾਇਆ। ਦੁਨੀਆ ਨੂੰ ਦੱਸਿਆ ਸੈਯਦਾਂ ਤੋਂ ਵੱਧ ਕੇ ਕੋਈ ਅਮੀਰ ਨਹੀਂ। ਡੋਮਣ ਦੇ ਬਾਈ ਮੈਂ ਬਿਸਮਿਲ੍ਲਾ ਕਰ, ਆ ਗਈ 70 ਮੇਰੀਆਂ ਮਾਵਾਂ ਭੈਣਾਂ ਦੀਆਂ ਦੇ ਹਿੱਸੇ ਦੀ, ਮੇਰੀਆਂ ਮੁਰਸ਼ਦਾਦੀਆਂ ਦੇ ਹਿੱਸੇ ਦੀ 70 ਆ ਗਈ। ਉਹ ਮੈਂ ਇੱਜ਼ਤ ਹੁਸੈਨ ਦੀ ਕਸਮ, ਇੱਕ ਮਾਂ ਦੇ 8 ਪੁੱਤਰ ਹੋਵਣ, ਅੱਲਾਹ ਉਸ ਨੂੰ ਨਾਵਾਂ ਵੀ ਦੇਵੇ, ਜਾ ਕੇ ਹਮਸਾਈ ਆਖੇ ਇਹ ਮੈਨੂੰ ਚਾ ਦੇ ਤੇਰੇ ਜੋ 8 ਪੁੱਤਰ ਹਨ। ਓ ਜ਼ਫਰ ਅਦਰੀ ਸਿਰ ਜਾਤ ਵੇਖ ਮੇਰੇ ਪਾਸੇ, ਓ ਰੋਣਾ ਲਿਓ ਮਾਂ ਪੁੱਤਰ ਨੂੰ ਹਾਂ ਦੇ ਨਾਲ ਲਾ ਕੇ ਅਕਸੀ, ਅੱਜ ਤੋਂ ਬਾਅਦ ਮੇਰੇ ਘਰ ਨਾ ਵੀ ਮੇਰੇ ਕੋਈ ਚੌਥੇ ਪੁੱਤਰ। ਓ ਲੈਲਾ ਦਾ ਤੇ ਪਹਿਲਾ ਪੁੱਤਰ ਸ਼ਫੀਰ, ਲੈਲਾ ਨਾਲ ਸਲਾਹ ਨਹੀਂ ਕੀਤੀ, ਪੁੱਤਰ ਨੂੰ ਚਾ ਕੇ ਭੈਣ ਦੀ ਝੋਲੀ ਚ ਰੱਖ ਕੇ ਹੁਸੈਨ ਆਦਨ ਹੋਰ ਮੰਗ। ਹਾਏ ਮੈਂ ਸਦਕੇ ਜਾਵਾਂ, ਇਸ ਨੂੰ ਕਰੀ ਮਾਤੇ ਨੀ ਨਾ ਵਹਿਣ ਕਰਕੇ ਰੋਣਾ ਕਰ, ਹੋਰ ਮੰਗ। ਮੈਂ ਬਿਸਮਿਲ੍ਲਾ ਕਰਾਂ, ਸ਼ਬੀਰ ਨੇ ਭੈਣ ਨੂੰ ਪੁੱਤਰ ਦਿੱਤਾ ਹੈ, ਭੈਣ ਸ਼ੁਕਰੀਆ ਅਦਾ ਕਰਕੇ ਆਉਂਦੀ ਹੈ। ਵੇ ਭੈਣ ਤੇ ਸਾਨ ਕਿਤੇ ਅਕਬਰ ਚਦਾਨ ਕਿਤੇ ਪੁੱਤਰਾਂ ਦਾ ਦੇਣਾ ਓ ਖਾਏ, ਹੋ ਹੋ ਚਾਨ ਜੀ ਅਲਾਲ ਹੋਵੇ ਕੀਮਤੀ ਜਮਾ ਵੀਰਨ ਦੇ ਦਸ ਛੋੜਾ ਜਤੈਨੂੰ ਪੈ ਗਈਆਂ ਲੋੜਾ। ਵੀਰਨ ਦੇ ਦਸ ਛੋੜਾ ਹੁਸੈਨ ਜਤੈਨੂੰ ਪੈ ਗਈਆਂ ਲੋੜਾ, ਜੋੜੀ ਨਾ ਦੇ ਮਾਂ ਨਾਲ ਤੇ ਆਖੇ ਹਮ ਸ਼ੀਰ ਲਈ। ਸਦਕਿਓ ਪਵਾ ਆਪਣੇ ਗਮ ਛਾਏ ਨਾ ਕਰੇ, ਮੈਂ ਬਿਸਮਿਲ੍ਲਾ ਕਰਾਂ। ਆ ਰਖਪੁਰ ਨਾਮ ਹੋ ਗਈ, ਇਹ ਰਜੋਇਆ ਸਾਦਾਤ, ਸਾਦਾਤ ਦੀ ਨਗਰੀ, ਅੱਲਾ ਵਸਦੀ ਰਵੇ।
جتے حسین دے ماتمی دا قدم ہوے اوتھے خیر ہو. ایک میں تو آتے سوال کرنا اپنا مہمان سمجھ کے ایک بندہ مینو جواب دے چھوڑے میرے آن دا مقصد پورا اے رجو ہے ایتھوں دا کو غریب تو غریب زمیندار ہوے اسنوں کوئی بندہ آکھے شہر چھوڑ جڑا بندہ اس غلط نہیں رو سکتا او معافی منگے میں بسم اللہ کراں اور روڑا لے اس نو کوئی بندہ آکھے اے شہر چھوڑ ایتھے تینوں نہیں رہن دینا اور جو یا لے او دا کوئی بس نہ چلے کوئی عزیز بلیسی کوئی دوست بلیسی انہاں نو اکٹھے کر کے آکھسی یار انہاں نو آکھو جو کچھ لینا جلے لو ایتھے میری ماں دی قبر اے ایتھے میرے پیراں دی قبر اے میں بہت بڑا زمیندار جس دا نام ہے حسین ابن علی مدینے ٹریا اد رات ویلائی اور رون والے کسے بندے نے آکھیا شفیر رات دھم پئیے زینب نو رہن دے او محمد دا پتر مدینے ٹریا تے کرو میرے تے سوال کیویں ٹریا ہے رو رو کے ہر تھال دے بند درا اجے بھی نہ ماتم کر اجے بھی نہ ماتم کر سیدا دے ہن ٹور چمحمل ہودی پیالاں دے تے ہو بھی فضل دی عمر درا لے او مینوں ٹکن لے دین دے مغرب دی جل پرسو ماہر او مدینے دے بدما لوگ میرے لال پردہ دار